ਸੱਸਾਂ ਨੇ ਨਾ ਮਾਵਾਂ ਹੁੰਦੀਆਂ ਤੇ ਪਤਾ ਹੁੰਦਾ ਧੀਆਂ ਸਾਡੀਆਂ ਘਰ ਕੱਲੀਆਂ ਲੱਗੀਆਂ ਨੇ ਕੰਮ ਤੇ ਟਾਈਮ ਸਿਰ ਚਲੇ ਜਾਈਏ ਘਰ ਤੇ ਜਾ ਕੇ ਕੋਈ ਕੰਮ ਕਰਵਾਈਏ ਉਹਨਾਂ ਨੂੰ। दस उठा के गई हाँ, अजे तक उठी नहीं, साढ़े छे हो गए ने। उठ जा जैसलीन, देर हो जानी है स्कूल वास्ते। उठ जा। मम्मा आज नींद बहुत आ रही है, छुट्टी करवा दो ना प्लीज। कोई छुट्टी नहीं, चल उठ खड़ी हो जा। छेती तरह देर हो जानी है। टिमी जल्दी कर लो, जैस ने भी नहाना है, स्कूल वास्ते लेट हो जाएगी। फिर जैसलीन यूनिफॉर्म डाल ले, मैं नाश्ता बना लू, ठीक है? और डाल लियो अब, चल पा ले कपड़े। अजे तक यूनिफॉर्म नहीं पाई और यह केड़े कपड़े पा के बह गई है। जैसलीन प्लीज ना खपा, चल यूनिफॉर्म पा, चल रोटी खवा दियो, एने आप नहीं खानी, तानू भी पता है। सोनी देख मनु ना सवेरे सवेरे परेशान करा कर, अपने आप खवा ला नाले। जस तू आपे रोटी खाया कर, मैं अगे लेट होया पे, मैं काम ते जाना के मैं हथ न्याणा नु रोटियां खवावा। ना साथ दे टिम्मी ते ना साथ दे टिम्मी दी मां, जाके सवेरे बह जाएगी उत्थे, साढ़े सात बजे भोग पैंदा है, साढ़े आठ नौ बजे आणगे बड़े आराम नाल। बस चल बैग ले ले और शूज डाल दे, जल्दी कर। जल्दी करो, बस वाले ना अंकल कहते हैं कि ना तू ना हर वक्त ना लेट आती है, जल्दी आया कर। चलो फिर चलो, ये ले बैग ले ले, चल। ले आ दे यार रोटी, मैं लेट होया पया, कमाल हो गई, इतना सारा तेरे को काम नहीं होता। बस दे रही हूं, रोटी हो गई है तैयार, और जैस दा टिफिन तैयार करने लग गई सी ना, ता टाइम लग गया। बस दो मिनट रुको। एक तो सवेरे सवेरे इन्नी दौड़ भज हुंदी है ना, सारे गए ने ना ते हुण काम निबड़िया। मम्मी भी आ जांदे ते नाश्ता कर लैंदे, नहीं तो दोबारा तू फिर बनाना पैना है। ते मम्मी ने बड़ा परेशान किया होया। चल जिनी देर आंदी उन्नी देर झाड़ू पोचे ही ला लैंदी। गुरुद्वारे जाते हो, सत सवा सत बजे भोग पै जाता है, और तुसी नौ बजे तक घर नहीं पढ़ते। जब तुसी देखते हो सारे काम उन्हें मका ले होने ने, तो फिर तुसी घर आ जाते हो। पहली गल, साढ़े सत बजे पैंदा भोग, फिर मैं चल जानी हाँ पार्क च सैर करन, अपनी मर्जी नाल ते मैं जाती नहीं, डॉक्टर ने मैनू कहा तुसी सैर करया करो। और रहन दो मम्मी, डॉक्टर ने तुहानू ना एक साल पहले कहा सी कि सैर करनी है, वह भी सिर्फ एक महीने वास्ते, तुसी ते हुण रोज भांडे ही लभ लिया इस गल दा। पहले तो तू मैनू ए दस, तू मैनू घर जल्दी बुला के मेरे की कराना की हुंदा है? अच्छा तुहानू ते पता ही नहीं सवेरे किन्ने काम हुंदे ने, इन्हां ने काम ते जाना हुंदा है, बच्चियां ने स्कूल जाना हुंदा है, उन्हां दा टिफिन नाश्ता 3600 काम हुंदे ने मैनू, ਤੇ ਤੁਹਾਡਾ ਮੈਨੂੰ ਕੀ ਫਾਇਦਾ? ਤੁਸੀਂ ਮਾੜਾ ਜਿਹਾ ਮੈਨੂੰ ਸਵੇਰੇ ਕੋਈ ਹੈਲਪ ਵੀ ਨਹੀਂ ਕਰਵਾ ਸਕਦੇ?
तेरी जवान ज्यादा नहीं चलती, नाले उत्थे मैं कल्ली होनी आ, उत्थे होर भी सस्सां होंदियां ने, उन्हां दी अगे नूहां ने, ਉਹ ਵੀ ਘਰਾਂ ਦੇ ਸਾਰੇ ਕੰਮ ਕਰਦੀਆਂ ਨੇ, ਉਹ ਤੇ ਨਹੀਂ ਤੇਰੇ ਨੂੰ ਇੰਝ ਜਵਾਨ ਲਾਉਂਦੀਆਂ, ਤੇ ਨਾ ਹੀ ਮੈਨੂੰ ਕਦੀ ਸੱਸ ਨੇ ਅੱਜ ਕੱਲ੍ਹ ਕਹੀ ਹੈ ਕਿ ਸਾਡੀ ਨੂੰਹ ਤੇ ਪਰੇਸ਼ਾਨ ਬੜੀ ਹੈ। ਵਾਹ ਮੰਮੀ ਵਾਹ, ਜਿੰਨਾ ਸੱਸਾਂ ਦੀ ਗੱਲ ਕਰ ਰਹੇ ਹੋ ਨਾ, ਉਹ ਵੀ ਤੁਹਾਡੇ ਵਰਗੀਆਂ ਹੀ ਹੋਣੀਆਂ ਨੇ ਕੰਮ ਚੋਰ। ਸੱਸਾਂ ਨੇ ਨਾ ਮਾਵਾਂ ਹੁੰਦੀਆਂ ਤੇ ਪਤਾ ਹੁੰਦਾ ਧੀਆਂ ਸਾਡੀਆਂ ਘਰ ਇਕੱਲੀਆਂ ਲੱਗੀਆਂ ਨੇ ਕੰਮ, ਤੇ ਟਾਈਮ ਸਿਰ ਚਲੇ ਜਾਈਏ ਘਰ ਤੇ ਜਾ ਕੇ ਕੋਈ ਕੰਮ ਕਰਵਾਈਏ ਉਹਨਾਂ ਨੂੰ। ਤੁਸੀਂ ਵੀ ਨੂੰਹ ਆਓ ਨਾ, ਧੀਆਂ ਤਾਂ ਨਾ ਬਣੀਆਂ, ਧੀ ਹੁੰਦੀ ਤੇ ਉਹ ਕਹਿੰਦੀ ਮੰਮੀ ਜੀ ਸੈਰ ਕਰਨ ਜਾਂਦੇ ਹੋ, ਚੰਗੀ ਗੱਲ ਕਰਦੇ ਹੋ, ਤੁਹਾਡੀ ਸਿਹਤ ਜ਼ਰੂਰੀ ਹੈ, ਕੰਮਾਂ ਦਾ ਕੀ, ਕੰਮ ਮੈਂ ਆਪੇ ਕਰ ਲਵਾਂਗੀ ਸਾਰੇ। ਨਾਲੇ ਕੀ ਕੰਮ ਕਰਨੀ ਹੈ ਤੂੰ, ਇੱਕ ਤੂੰ ਟਿੰਮੀ ਨੇ ਭੇਜਣੀ ਹੈ, ਇੱਕ ਤੂੰ ਨਿਆਣਾ ਸਕੂਲ ਭੇਜਣੀ ਹੈ, ਦੁਨੀਆ ਭਰਾ ਤੂੰ ਰੋਲਾ ਪਾਇਆ। ਅਸੀਂ ਵੀ ਤਾਂ ਅਸੀਂ ਤਿੰਨ ਨਿਆਣੇ ਸਕੂਲ ਭੇਜਦੇ ਸੀ ਤੇ ਕੰਮ ਵੀ ਸਾਰਾ ਆਪੇ ਕਰਦੀ ਸੀ। ਉਹ ਰਹਿਣ ਦਿਓ ਮੰਮੀ, ਰੱਬ ਨੂੰ ਨਾ ਉੱਤੇ ਹੀ ਰਹਿਣ ਦਿਓ, ਨੀਚੇ ਨਾ ਲਿਆਓ। ਉਹ ਭਲੇ ਜ਼ਮਾਨੇ ਆ ਨਾ, ਡੈਡੀ ਨੇ ਤੁਹਾਨੂੰ ਉਸ ਟਾਈਮ 'ਚ ਕੰਮ ਵਾਲੀ ਰੱਖ ਕੇ ਦਿੱਤੀ ਸੀ ਅਤੇ ਤੁਸੀਂ ਮੇਰੇ ਆਇਆ ਉਹ ਪੁਰਾਣੀ ਕੰਮ ਵਾਲੀ ਹਟਾ ਤੀ, ਵੀ ਟਿੰਮੀ ਹੁਣ ਲੈ ਆ ਕੰਮ ਵਾਲੀ ਫਰੀ ਫੰਡ ਦੀ, ਅਤੇ ਇਹ ਹੀ ਕਰੇਗੀ ਸਾਰੇ ਕੰਮ, ਅਤੇ ਨਾ ਤੁਸੀਂ ਮੈਨੂੰ ਕੰਮ ਵਾਲੀ ਰੱਖਣ ਦਿੰਦੇ ਹੋ ਅਤੇ ਨਾ ਤੁਸੀਂ ਮੈਨੂੰ ਆਪ ਹੈਲਪ ਕਰਵਾਉਂਦੇ ਹੋ। ਜਵਾਨ ਨਾ ਥੋੜ੍ਹੀ ਜਿਹੀ ਲਗਾਮ ਦੇ ਕੇ ਬੋਲਿਆ ਕਰ, ਕੋਈ ਮੈਂ ਤੇਰੀ ਦੁਸ਼ਮਣ ਨਹੀਂ, ਜੇ ਮੈਂ ਗੁਰਦੁਆਰਾ ਸਾਹਿਬ ਜਾਂਦੀ ਹਾਂ ਨਾ ਤੁਹਾਡੇ ਪਰਿਵਾਰਾਂ ਦੀ ਸੁੱਖ ਮੰਗਣ ਜਾਂਦੀ ਹਾਂ, ਕੋਈ ਇਸ ਉਮਰੇ ਮੈਂ ਆਪਣੀ ਉਮਰ ਵਧਾਉਣ ਨਹੀਂ ਜਾਂਦੀ। ਰਹਿਣ ਦਿਓ ਮੰਮੀ ਜੀ, ਰਹਿਣ ਦਿਓ, ਇਹੋ ਜਿਹੀ ਸੁੱਖ ਸ਼ਾਂਤ ਨਾ ਮੰਗਿਆ ਕਰੋ, ਇਹੋ ਜਿਹੀ ਸੁੱਖ ਸ਼ਾਂਤੀ। ਜੇ ਸੁੱਖ ਸ਼ਾਂਤੀ ਚਾਹੀਦੀ ਹੈ ਨਾ, ਜਿੱਦਾਂ ਭੋਗ ਪੈਂਦਾ ਨਾ ਟਾਈਮ ਸਿਰ ਘਰ ਆ ਜਾਇਆ ਕਰੋ, ਅਤੇ ਮੇਰੇ ਨਾਲ ਕੰਮ ਕਾਜ ਵਿੱਚ ਹੈਲਪ ਕਰਵਾ ਦਿਆ ਕਰੋ, ਤੁਹਾਡੀ ਮੇਰੀ ਲੜਾਈ ਨਹੀਂ ਹੋਏਗੀ ਅਤੇ ਸਾਡੇ ਘਰ 'ਚ ਸੁੱਖ ਸ਼ਾਂਤੀ ਹੈ, ਸੁੱਖ ਸ਼ਾਂਤੀ ਹੈ। ਚੱਲ ਠੀਕ ਹੈ, ਨਹੀਂ ਜਾਂਦੀ ਮੈਂ ਗੁਰਦੁਆਰੇ, ਮੇਰੇ ਗੁਰਦੁਆਰੇ ਜਾਣ ਦਾ ਹੀ ਕਲੇਸ਼ ਹੈ, ਮੰਨ ਲਈ ਤੇਰੀ ਗੱਲ, ਨਹੀਂ ਜਾਂਦੀ, ਇੱਕ ਨੇ ਕਹੀ ਦੂਸਰੇ ਨੇ ਮੰਨ ਲਈ, ਦੋਨੋਂ ਬ੍ਰਹਮ ਗਿਆਨ ਦੀ, ਮੈਂ ਜਿੱਤੀ ਅਤੇ ਤੂੰ ਹਾਰੀ। ਸ਼ਾਬਾਸ਼ ਮੇਰੀ ਮਾਤੇ, ਸ਼ਾਬਾਸ਼, ਇਹ ਵਧੀਆ, ਚਿੱਤ ਵੀ ਮੇਰੀ ਅਤੇ ਪੱਟ ਵੀ ਮੇਰੀ। ਹੁਣ ਟਿੰਮੀ ਤੁਹਾਨੂੰ ਸਵੇਰੇ ਪੁੱਛੇਗਾ ਕਿ ਮੰਮੀ ਤੁਸੀਂ ਗੁਰਦੁਆਰੇ ਕਿਉਂ ਨਹੀਂ ਗਏ, ਪਰ ਤੁਸੀਂ ਕਹਿ ਦਿਓਗੇ ਮੈਨੂੰ ਤਾਂ ਸੋਨੀ ਨਹੀਂ ਜਾਣ ਦਿੰਦੀ, ਮਤਲਬ ਉਹਦੇ ਕੋਲੋਂ ਜੁੱਤੀਆਂ ਪੂਰਾ ਪ੍ਰੋਗਰਾਮ ਫਿੱਟ ਕਰ ਲਿਆ ਤੁਸੀਂ, ਹੈ ਨਾ। ਸਹੀ ਕਹਿ ਰਹੇ ਹੋ, ਮੈਂ ਜਿੱਤੀ ਤੂੰ ਹਾਰੀ, ਵਾਕਿਆ ਹਾਰੀ ਹਾਂ ਮੈਂ, ਮੈਂ ਤਾਂ ਹਾਰੀ ਪਈ ਹਾਂ, ਤੁਸੀਂ ਤਾਂ ਜਿੱਤਦੇ ਹੋ ਹਮੇਸ਼ਾ। ਚੱਲ ਚੱਲ ਮੇਰਾ ਮੱਥਾ ਨਾ ਲਾ, ਨਾਸਤਿਕ ਨਾਸਤਿਕ ਨਹੀਂ ਹੈ ਮੈਂ ਵੀ ਪਾਠ ਪੂਜਾ ਕਰਕੇ ਨਾ ਫਿਰ ਸਾਰਿਆਂ ਨੂੰ ਆਪਣੇ ਆਪਣੇ ਕੰਮੀ ਭੇਜਿਆ, ਅਤੇ ਘਰ ਗ੍ਰਹਿਸਤੀ ਸੰਭਾਲਦੀ ਹਾਂ ਮੈਂ, ਤੁਹਾਡੇ ਆਦਮੀ ਬਹਾਨੇ ਲੱਭਦੀ ਕੰਮ ਤੋਂ ਬਚਣ ਦੇ, ਕਦੀ ਇੱਥੇ ਬਹਿ ਗਏ ਅਤੇ ਕਦੀ ਉੱਥੇ ਬਹਿ ਗਏ। ਚਲੋ ਹੱਥ ਪੈਰ ਧੋਵੋ, ਆਪਣੇ ਰੂਮ 'ਚ ਬੈਠੋ, ਮੈਂ ਨਾਸ਼ਤਾ ਲੈ ਕੇ ਆਵਾਂ, ਅਤੇ ਨਾਲ ਸੋਚੋ ਸੋਨੀ ਨਾਲ ਹੁਣ ਕਿਹੜੇ ਨਵੇਂ ਮੁੱਦੇ 'ਤੇ ਕਲੇਸ਼ ਕਰਦੇ, ਠੀਕ ਹੈ, ਚਲੋ। ਸੱਚੀ ਗੱਲ ਆ, ਸਵੇਰੇ ਸਵੇਰੇ ਬਹੁਤ ਕੰਮ ਹੁੰਦਾ, ਥੋੜ੍ਹਾ ਤਰਸ ਕਰੋ ਆਪਣੀਆਂ ਨੂੰਹਾਂ 'ਤੇ, ਜਿਹੜੀਆਂ ਮੇਰੀਆਂ ਭੈਣਾਂ ਸੈਰ ਕਰਨ ਜਾਂਦੀਆਂ ਨੇ, ਗੁਰਦੁਆਰੇ ਸਾਹਿਬ ਜਾਂਦੀਆਂ ਨੇ, ਮੰਦਰ ਜਾਂਦੀਆਂ, ਸਾਰੀਆਂ ਟਾਈਮ ਨਾਲ ਘਰ ਜਲਦੀ ਆ ਜਾਇਆ ਕਰੋ, ਜਿੰਨਾ ਤੁਹਾਡੇ ਕੋਲ ਹੋਏ ਉਹਨਾਂ ਕਿਹਨਾਂ ਦੀ ਹੈਲਪ ਕਰੋ ਆਪਣੇ ਘਰ ਪਰਿਵਾਰ ਦੇ ਵਿੱਚ। ਸੋ ਜ਼ਰੂਰਤਾਂ ਸਵੇਰੇ ਵੱਡੇ ਬੰਦੇ ਦੀਆਂ ਬੜੀਆਂ ਲੋੜਾਂ ਹੁੰਦੀਆਂ ਨੇ, ਵੀ ਸੋ ਹੈਲਪ ਕਰਾ ਦਿੰਦੇ ਨੇ, ਅਤੇ ਇਹਨਾਂ ਗੱਲਾਂ ਨੂੰ ਸਾਰਿਆਂ ਨੂੰ ਧਿਆਨ ਰੱਖ ਕੇ ਨੂੰਹਾਂ 'ਤੇ ਤਰਸ ਕਰੋ ਅਤੇ ਟਾਈਮ ਨਾਲ ਘਰ ਆ ਜਾਓ, ਨਹੀਂ ਤਾਂ ਆਉਂਦਿਆਂ ਚਾਹ ਪਾਣੀ ਨਹੀਂ ਕਲੇਸ਼ ਮਿਲਣਾ। ਤੁਹਾਨੂੰ ਸਾਡਾ ਇਹ ਮੈਸੇਜ ਵਧੀਆ ਲੱਗਾ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ, ਔਰ ਲਾਈਕ ਵੀ ਜ਼ਰੂਰ ਕਰਿਓ, ਔਰ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਕਿ ਸਾਡੀ ਵੀਡੀਓ ਕਿੱਦਾਂ ਦੀ ਸੀ, ਅਤੇ ਬਾਕੀ ਜਿਹੜੇ ਸਾਡੇ ਯੂਟਿਊਬ 'ਤੇ ਨੇ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਅਤੇ ਜਿਹੜੇ ਸਾਨੂੰ ਫੇਸਬੁੱਕ 'ਤੇ ਦੇਖਦੇ ਨੇ ਉਹ ਸਾਡੇ ਪੇਜ ਨੂੰ ਫੋਲੋ ਕਰ ਲੈਣ। ਮਿਲਦੇ ਹਾਂ ਜੀ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ, ਤਾਂ ਤੱਕ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।